अंदर भी वीजे, बाहर भी राशन, 5 साल, 9 साल। बस मैम यही कमाल है साईं ओवरसीज का। साईं ओवरसीज जाने इस करके जा रहे कि अगर यूके अप्लाई करना गैप है 8 साल का, 10 साल का, चाहे बैन है, चाहे 320 वाले बच्चों के भी जिन्हों के 10-10 साल के बैन लगे उन्होंने भी वीजे लगवा के दिते है। सो ग्रंटेड वीजा, 100% वीजा साईं ओवरसीज, यही तो पहचान है। मेरे वालों सारिया नु प्यार भरी सत श्री अकाल। ते अज असी चले आ साईं ओवरसीज एजुकेशनल सर्विसेज ते, ते बहुत ज्यादा रश ते देखदे हां इत्थे चल की रहा है। तो आओ असी चलदे हां इत्थे जिथे वीजा दी झड़ी लगी हुई आ। नवनीत कौर एंड अरुण कुमार, सिमरनजोत, मोनिका रानी, कितों आए हो तुसी सर? लोकल जलंधर तो। दसुए तो? शाहकोट एरिया। शाहकोट तो? अंबाला दी कुड़ी। तुसी स्पाउस अप्लाई कीता? स्पाउस। 9 साल दा गैप? हाँ जी। इंटरव्यू भी नहीं आई? नहीं। तो हाटा 3 साल दा गैप है? 4 ईयर। 4 साल दा गैप? मेरा साथ 5 साल दा। 5 साल दा गैप? पूरा ट्रस्ट है साईं ओवरसीज। ਤੁਹਾਨੂੰ ਇਹ ਵੀਜ਼ਾ ਮਿਲੂਗਾ? ਹਾਂਜੀ ਮਿਲੂਗਾ ਜ਼ਰੂਰ, ਕਿਉਂਕਿ ਸਾਈ ਓਵਰਸੀਜ਼ ਤੋਂ ਵੀਜ਼ਾ ਜਿਹੜਾ ਆਊਗਾ ਵੀਜ਼ਾ ਹੀ ਲੈ ਕੇ ਜਾਊਗਾ। ਤੁਹਾਨੂੰ ਲੱਗਦਾ ਹੈ ਕਿ ਅੱਜ ਵੀਜ਼ਾ ਮਿਲਿਆ ਹੋਵੇਗਾ? ਦੇਖਦੇ ਹਾਂ ਕਿ ਇਸ ਦਾਦੇ ਪੋਤੀ ਦੀ ਜੋੜੀ ਨੂੰ ਅੱਜ ਖੁਸ਼ੀਆਂ ਦੀ ਝੋਲੀ ਮਿਲਦੀ ਹੈ ਜਾਂ ਨਹੀਂ। ਜ਼ੋਰਦਾਰ ਤਾੜੀਆਂ ਪਲੀਜ਼। ਚੱਲਿਓ ਉਸ ਉਮੀਦ ਨਾਲ, ਦੇਖਦੇ ਹਾਂ ਕਿ ਇਹਨਾਂ ਦਾ ਵੀਜ਼ਾ ਆਇਆ ਹੈ ਜਾਂ ਨਹੀਂ। ਨੇਰੀਆਂ ਲਿਆਤੀਆਂ ਤੁਸੀਂ ਨੇਰੀਆਂ, ਅੰਦਰ ਵੀ ਵੀਜ਼ੇ, ਬਾਹਰ ਵੀ ਰਸ਼, 5 ਸਾਲ, 9 ਸਾਲ, ਕਿੱਦਾਂ ਕਿੱਦਾਂ ਕਰਦੇ ਪਏ ਹੋ ਕਿੱਦਾਂ? ਬਸ ਮੈਮ ਇਹੀ ਕਮਾਲ ਹੈ ਸਾਈਂ ਓਵਰਸੀਜ਼ ਦਾ। ਸਾਈਂ ਓਵਰਸੀਜ਼ ਜਾਣੇ ਇਸ ਕਰਕੇ ਜਾ ਰਹੇ ਕਿ ਅਗਰ ਯੂਕੇ ਅਪਲਾਈ ਕਰਨਾ ਗੈਪ ਹੈ 8 ਸਾਲ ਦਾ, 10 ਸਾਲ ਦਾ, ਚਾਹੇ ਬੈਨ ਹੈ, ਚਾਹੇ 320 ਵਾਲੇ ਬੱਚਿਆਂ ਦੇ ਵੀ ਜਿਨ੍ਹਾਂ ਦੇ 10-10 ਸਾਲ ਦੇ ਬੈਨ ਲੱਗੇ ਉਹਨਾਂ ਦੇ ਵੀ ਵੀਜ਼ੇ ਲਗਵਾ ਕੇ ਦਿੱਤੇ ਹੈ। ਸੋ ਗਰੰਟਡ ਵੀਜ਼ਾ, 100% ਵੀਜ਼ਾ ਸਾਈਂ ਓਵਰਸੀਜ਼, ਇਹੀ ਤਾਂ ਪਹਿਚਾਨ ਹੈ। ਆ ਗਿਆ ਵੀਜ਼ਾ, ਦਿਖਾਓ। ਕਿਹੋ ਬਾਤ ਹੈ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ? ਬਹੁਤ ਖੁਸ਼ ਮਹਿਸੂਸ ਕਰ ਰਹੇ ਹਾਂ। 3 ਸਾਲ ਦਾ ਗੈਪ? ਹਾਂਜੀ। 4 ਸਾਲ ਦਾ ਗੈਪ? ਤੇ ਫਿਰ ਵੀ ਵੀਜ਼ਾ ਆ ਗਿਆ? ਆ ਗਿਆ ਵੀਜ਼ਾ। ਕਿਹੋ ਜਿਹਾ ਫੀਲ ਕਰ ਰਹੇ ਹੋ ਤੁਸੀਂ? ਤੇ ਲੱਗਦਾ ਸੀ ਕਿ ਉਮੀਦ ਪੂਰੀ ਹੋ ਜਾਏਗੀ। ਬੋਲੇ 100 ਨਿਰਭੈ ਬੋਰ ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਖੁਸ਼ ਹੋ ਸਾਈਂ ਓਵਰਸੀਜ਼ ਦੇ ਵਿਸ਼ਵਾਸ ਨਾਲ। ਮੈਨੀ ਮੈਨੀ ਕੰਗ੍ਰੈਚੁਲੇਸ਼ਨ ਸਰ, ਤੁਹਾਡਾ ਸੁਪਨਾ ਪੂਰਾ ਹੋ ਗਿਆ, ਤੁਹਾਡੇ ਬੇਟੇ ਦਾ ਵੀਜ਼ਾ ਆ ਗਿਆ। ਸਾਈਂ ਓਵਰਸੀਜ਼ ਤੇ ਸਾਨੂੰ ਬਹੁਤ ਵਿਸ਼ਵਾਸ ਹੈ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ। ਤੁਹਾਡੀ ਖੁਸ਼ੀ ਬਹੁਤ ਜ਼ਿਆਦਾ ਖੁਸ਼ੀ ਹੈ, ਮੈਂ ਐਕਸਪ੍ਰੈਸ ਨਹੀਂ ਕਰ ਸਕਦੀ। ਖੁਸ਼ ਹੋ? ਥੈਂਕ ਯੂ ਜੀ, ਥੈਂਕ ਯੂ ਸੋ ਮੱਚ। ਤੇ ਫਿਰ ਮੈਂ ਕਿਹਾ ਸੀ ਨਾ ਸਾਰਿਆਂ ਨੂੰ ਕਿ ਸਾਈਂ ਓਵਰਸੀਜ਼ ਦੇ ਗੋਲ ਹੈ ਜਾਦੂ ਕੀ ਛੜੀ ਜੋ ਲਗਾ ਦੇਤੀ।